ਇੱਕ ਘਰ ਨੂੰ ਭਿਆਨਕ ਅੱਗ ਲੱਗੀ ਹੈ ਜਿਸ ਕਾਰਨ ਘਰ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਲੱਖਾਂ ਦਾ ਨੁਕਸਾਨ ਹੋਇਆ ਜਿਸ ਤੋਂ ਬਾਅਦ ਲੋਕਾਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਫਾਇਰ ਬ੍ਰਿਗੇਡ ਦੀ ਗੱਡੀ ਵੀ ਮੌਕੇ ਤੇ ਪਹੁੰਚੀ ਜਿਸ ਤੋਂ ਬਾਅਦ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਦੱਸਣਾ ਬਣਦਾ ਹੈ ਕਿ ਘਰ ਦੇ ਵਿੱਚ ਪਏ ਫਰਿੱਜ ਦੇ ਵਿੱਚ ਸ਼ਾਰਟ ਸਰਕਟ ਹੋਇਆ ਜਿਸ ਕਾਰਨ ਇਸ ਘਰ ਦੇ ਵਿੱਚ ਅੱਗ ਲੱਗੀ। ਗਨਮਤ ਇਹ ਰਹੀ ਕਿ ਘਰ ਦੇ ਵਿੱਚੋਂ ਸਿਲੰਡਰ ਬਾਹਰ ਕੱਢੇ ਗਏ ਮੌਕੇ ਤੇ, ਨਹੀਂ ਤਾਂ ਕੋਈ ਹੋਰ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ। ਧਾਲੀਵਾਲ ਦੇ ਡਡਵਾ ਚੌਂਕ ਦੇ ਨਜ਼ਦੀਕ ਮੰਦਰ ਰੋਡ ਤੇ ਮਾਸਟਰ ਬਲਵੰਤ ਰਾਏ ਦੇ ਘਰ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਹੈ। ਫਰਿੱਜ ਦੇ ਵਿੱਚ ਸ਼ਾਰਟ ਸਰਕਟ ਹੋਣ ਦੇ ਕਾਰਨ ਅੱਗ ਲੱਗੀ ਹੈ ਜਿਸ ਕਾਰਨ ਲੱਖਾਂ ਦਾ ਨੁਕਸਾਨ ਹੋਇਆ। ਮੌਕੇ ਤੇ ਪੁਲਿਸ ਪਹੁੰਚੀ ਅਤੇ ਫਾਇਰ ਬ੍ਰਿਗੇਡ ਦੀ ਟੀਮ ਵੀ ਪਹੁੰਚੀ ਜਿਸ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਸਾਨੂੰ ਸਿਰਫ ਫੋਨ ਆਇਆ ਇੱਥੋਂ ਵੀ ਆ ਗਿਆ ਦਾ ਪੰਜਾ ਧਾਰੀਵਾਲ ਸੰਤੋਸ਼ੀ ਮਾਤਾ ਦਾ ਮੰਦਰ ਲੱਗੇ ਕਲੋਨੀ ਵਿੱਚ ਅੱਗ ਲੱਗ ਗਈ। ਹਾਂਜੀ, ਫਰਿੱਜ ਦਾ ਸਾਰ ਸਕਦਾ ਹੈ। ਹਾਂਜੀ, ਅਤੇ ਆਪਣਾ ਫਾਇਰ ਵੀ ਲੈ ਕੇ ਜਲਦੀ ਪਹੁੰਚੋ। ਅਸੀਂ ਮੌਕੇ 'ਤੇ ਆ ਕੇ ਤਾਂ ਕਾਬੂ ਪਾਇਆ, ਇੱਕ ਸਿਲੰਡਰ ਅੰਦਰ ਬਾਹਰ ਕੱਢਿਆ ਗਿਆ ਸਰ, ਸਥਿਤੀ ਤੁਹਾਡੇ ਸਾਹਮਣੇ ਆ। ਤਣਾਅਪੂਰਨ ਨੇ ਹੁਣ ਅੱਗ 'ਤੇ ਪੂਰਾ ਕਾਬੂ ਪਾ ਲਿਆ। ਅੱਗ 'ਤੇ ਪੂਰਾ ਕਾਬੂ ਪਾ ਲਿਆ। ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਇਹਦੇ ਘਰ ਵਾਲੇ ਦੱਸਣਗੇ ਜੀ ਬਾਅਦ 'ਚ। ਹੁਣ ਬਿਲਕੁਲ ਸਥਿਤੀ ਬਿਲਕੁਲ ਸਹੀ ਹੈ ਜੀ। ਹਾਂ ਬਿਲਕੁਲ ਠੀਕ। ਮੈਂ ਮੁਕੇਸ਼ ਸੋਨੀ ਧਾਲੀਵਾਲ ਤੋਂ। ਇਹ ਮੇਰੇ ਭੁਆਈ ਦਾ ਘਰ ਹੈ। ਅਤੇ ਮੈਨੂੰ ਲੱਗੀ ਵੀ ਆ ਫੋਨ ਆਇਆ ਕਿ ਸਵੇਰੇ ਸ਼ਾਰਟ ਸਰਕਟ ਹੋਈ ਆ। ਮੈਂ ਉਹਨੂੰ ਪੁੱਛਿਆ ਵੀ ਤਾਂ ਕੀ ਗੱਲ ਕੀ ਹੋਈ ਆ। ਉਹਨੇ ਦੱਸਿਆ ਵੀ ਫਰਿੱਜ ਤੋਂ ਸ਼ਾਰਟ ਸਰਕਟ ਹੋਈ ਆ। ਉਹ ਹੌਲੀ ਹੌਲੀ ਵੱਧਦੀ ਵੱਧਦੀ ਅੱਗ ਕਿੰਨੀ ਵੱਧ ਗਈ ਕਿ ਚਲੋ ਪੁੱਛਿਆ ਅੱਗ ਦਾ ਭਾਂਬਰ ਬਚ ਗਿਆ। ਉਸੇ ਵੇਲੇ ਮੈਂ ਇੱਥੇ ਪਹੁੰਚਿਆ, ਦੇਖਿਆ ਆ ਕੇ ਵੀ ਘਰ ਦੀ ਹਾਲਤ ਬਹੁਤ ਬੁਰੀ ਸੀ, ਪਰ ਰੱਬ ਦਾ ਸ਼ੁਕਰ ਆ ਕਿ ਜਾਨ ਮਾਲ ਦੀ ਕੋਈ ਨੁਕਸਾਨੀ ਨਹੀਂ ਹੋਈ। ਉੱਦਾਂ ਘਰ ਦੀ ਹਾਲਤ ਵੀ ਦੇਖ ਦੇਖ ਰਹੇ ਹੋ, ਕਮਰਾ ਸੋਈ ਬਾਥਰੂਮ ਕੁਛ ਵੀ ਨਹੀਂ ਰਿਹਾ ਉਹਨਾਂ ਦਾ, ਪਰ ਰੱਬ ਦਾ ਸ਼ੁਕਰ ਆ ਕਿ ਆਪਣੇ ਘਰ ਦੀ ਮੇਰੀ ਜਾਨ ਸਾਰੀ ਬਚ ਗਈ। ਭਾਈ ਤਾਂ ਅੱਗ ਕਿਸ ਤਰ੍ਹਾਂ ਬੁਝੀ ਹੈ, ਕਿਸ ਤਰ੍ਹਾਂ ਅੱਗ ਬੁਝੀ ਹੈ? ਅੱਗ ਤੁਰੰਤ ਫਾਇਰ ਬ੍ਰਿਗੇਡ ਨੂੰ ਮੌਕੇ 'ਤੇ ਫੋਨ ਕੀਤਾ ਗਿਆ। ਤੁਰੰਤ ਫਾਇਰ ਬ੍ਰਿਗੇਡ ਟੀਮ ਇੱਥੇ ਪਹੁੰਚੀ, ਉਹਨੇ ਆ ਕੇ ਸਾਰਾ ਜਾਇਜ਼ਾ ਲਿਆ, ਦੇਖਿਆ ਕਿ ਪੱਖ ਤੋਂ ਸ਼ੁਰੂ ਹੋਈ ਆ। ਔਰ ਆ ਕੇ ਸਭ ਤੋਂ ਪਹਿਲਾਂ ਰਸੋਈ ਵਿੱਚ ਆ ਕੇ ਗੈਸ ਸਿਲੰਡਰ ਨੂੰ ਬਾਹਰ ਕੱਢਿਆ, ਤਾਂ ਕਿ ਗੈਸ ਸਿਲੰਡਰ ਅਗਰ ਟੁੱਟ ਜਾਂਦੇ ਤਾਂ ਸ਼ਾਇਦ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਕਿੰਨਾ ਕੁ ਨੁਕਸਾਨ ਹੋ ਗਿਆ ਵੈਸੇ ਘਰ ਦਾ? ਨੁਕਸਾਨ ਦੇ ਵਿੱਚ ਦੇਖੋ ਜੀ, ਟੋਟਲੀ ਲੋਸ ਹੀ ਹੈ। ਇਹ ਕਿ ਪਰਮਾਤਮਾ ਦੀ ਦਇਆ ਨਾਲ ਜਾਨ ਦਾ ਘਰ ਘਰ ਤੁਹਾਡਾ ਮੇਰੀ ਭੁਆਈ ਘਰ ਘਰ ਕਿੰਨੇ ਜਾਣੇ ਸੀ ਮੈਂਬਰ? ਕਿੰਨੇ ਜਾਣੇ ਘਰ? ਘਰ ਦੇ ਕੋਲ ਤਿੰਨ ਹੀ ਗਏ ਸੀ। ਠੀਕ ਠਾਕ ਸਭ? ਹਾਂਜੀ, ਬਾਕੀ ਪਰਮਾਤਮਾ ਦੀ ਕਿਰਪਾ ਸੀ। ਇਸ ਤਰ੍ਹਾਂ ਅੱਗ ਲੱਗੀ ਔਰ ਕਿਹੜੀ ਜਗ੍ਹਾ ਅੱਗ ਲੱਗੀ ਜੀ? ਅੱਜ ਇੱਕ ਸਾਨੂੰ ਫੋਨ ਆਇਆ ਵੀ ਮਾਤਾ ਸੰਤੋਸ਼ੀ ਮੰਦਰ ਲਾਗੇ ਇੱਕ ਘਰ ਨੂੰ ਕੋਈ ਤਲਵੰਤ ਰਾਏ ਉਹਨੂੰ ਕੋਈ ਘਰ ਨੂੰ ਅੱਗ ਲੱਗ ਗਈ ਆ, ਅਤੇ ਜਿਸ ਕਰਕੇ ਅਸੀਂ ਮੌਕੇ 'ਤੇ ਫਾਇਰ ਬ੍ਰਿਗੇਡ ਮੰਗਾ ਕੇ ਅਤੇ ਪੁਲਿਸ ਪਾਰਟੀ ਭੇਜ ਕੇ ਮੈਂ ਖੁਦ ਆਪ ਉੱਥੇ ਆਇਆ ਮੁੱਖ ਅਫਸਰ ਦੀ ਹਦਾਇਤ ਮੁਤਾਬਕ, ਅਤੇ ਅਸੀਂ ਉਹ ਸਿਲੰਡਰ ਜਿਹੜਾ ਅਸੀਂ ਮੌਕੇ 'ਤੇ ਅਸੀਂ ਬਾਹਰ ਕੱਢ ਲਿਆ। ਕੋਈ ਜਾਨੀ ਜਾਂ ਕੋਈ ਨੁਕਸਾਨ ਜ਼ਿਆਦਾ ਨਹੀਂ ਗਾ ਹੋਇਆ, ਅਤੇ ਫਾਇਰ ਬ੍ਰਿਗੇਡ ਮੰਗਾਉਣ ਕਰਕੇ ਅਸੀਂ ਆਪਣਾ ਕਾਬੂ ਪਾ ਲਿਆ।